अस्सलाम वालेकुम, वेलकम बैक टू माई चैनल। मैं मुजफ्फर तेजा और तुम देख रहे हो लीप ऑफ फेथ। एक सहर लुधियानवी का शेर याद आ रहा है, वो जो कहता कि तुझको खबर नहीं कि एक सादा लोह को बर्बाद कर दिया तेरे दो दिन के प्यार ने, मैं और तुझसे तर के मोहब्बत की आरजू दीवाना कर दिया है गमे रोज़गार ने। यही वजह से कि जिद वजह तो मैं वीडियोज़ नहीं बना सकिया, काफ़ी देर हो गई। अज बड़े अच्छे तो बाद एक वीडियो लैके आ रहे हैं थोड़े वास्ते। मैं एक हाइकिंग ट्रैक के उत्ते जा रहे हैं, 2.6 किलोमीटर का एक हाइकिंग ट्रैक है, तकरीबन कोई अद्धा घंटा लगता है उन्होंने कंप्लीट करते। होपफुली थोड़ा पसंद आएगा, थोड़ा उसकी सैर भी करावे, नाल कुछ चार काम दल भी करा। मैं बहुत एक्साइटेड हाँ, चलो होपफुली थानू भी पसंद आएगा। चलो लैट्स गैट गोइंग। लो जी, असं अज आए हैं क्रॉम्पटन मोर दी पहाड़ियों के उत्ते। एक हाइकिंग ट्रैक है 2.6 किलोमीटर लोंग, उत्थे आए हैं। अज मैं कला नहीं हैगा, आई एम हैविंग अ कंपनी टुडे, सुहेल एंड आदिल, वेरी फेमस परसनैलिटीज। अगर तुम टीवी देखते हो तो तुम्हें पता होना चाहिए, ये कदे टीवी ते नहीं आए। आज जो छोटा जहा पार्ट है ना, ये बहुत मिस्टीरियस जहा लगता है। उसके छोटे छोटे दरख्त ने छोटी जी पगडंडी के थले बनी हुई, इट्स लुक्स रियली एडवेंचरस इफ आई मस्ट से। क्या कह रहे थे चाइनीज, क्या कहते हैं जापानीज कल्चर में जो है, इसको एज अ वेरी दे टेक इट वेरी थेरेप्यूटिक। Because they think, because जो trees हैं वो essential oils जो है ना वो excrete करते हैं, इससे आपका mood भी अच्छा होता है, it's very good for your health and well-being. जो बंदे को कामयाबी मिलती है या तो कामयाबी मिलती है जिंदगी दे, तुसी की समझते हो कि जनाब तुसी कहने हो कि अल्लाह तेरा शुक्र है, आई डिडंट इवन डिजर्व इट बट यू ब्लेस्ड मी विद इट, या तुसी कहने हो कि यस हार्ड वर्क पेड ऑफ? नहीं भाई, हार्ड वर्क करना पैंदा पर अल्लाह ताला जेड़ा वो सारे कामयाब करता बस। आई एग्री विद सुहेल, थोड़ी एफर्ट भी करनी पड़ती है, लेकिन कई सारी चीज़ें जो है ना वो बंदे की ऐसी हैं कि वो कंट्रोल में नहीं है। वेदर है, बंदे के सर्कमस्टांसेस हैं, बहुत कुछ है जो कंट्रोल में नहीं है। सारी चीज़ें जब सेम डायरेक्शन में जाती हैं, थोड़ी सी एफर्ट करते हो तो कामयाबी मिलती है। पाकिस्तान के दो मशहूर ड्रामा निगार, नॉवलिस्ट, लिखारी गुजरे ने, दोवें अल्लाह जन्नत बख्शे फौत हो गए ने। एक सी अशफाक अहमद साहब तो दूसरे से फातमा सुरैया बजिया।
ਕਾਫੀ ਅਰਸਾ ਪਹਿਲਾਂ ਦੀ ਗੱਲ ਹੈ, ਮੈਂ ਟੀਵੀ ਦੇਖ ਰਿਹਾ ਸੀਗਾ ਕਿ ਟੀਵੀ ਦੇ ਉੱਤੇ ਖਬਰ ਆਈ ਕਿ ਜੀ ਸਦਰੇ ਪਾਕਿਸਤਾਨ ਨੇ ਫਾਤਮਾ ਸੁਰੈਯਾ ਬਜੀਆ ਔਰ ਅਸ਼ਫਾਕ ਅਹਿਮਦ ਸਾਹਿਬ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ। ਇਹ ਬਹੁਤ ਵੱਡਾ ਅਵਾਰਡ ਹੁੰਦਾ ਹੈ ਪਾਕਿਸਤਾਨ ਦੇ ਕਿਸੇ ਡਰਾਮਾ ਨਿਗਾਰ ਵਾਸਤੇ ਜਿਹਨੇ ਕੁਛ ਲਿਖਿਆ ਹੋਵੇ, ਕਲਚਰ ਦੀ ਲਿਟਰੇਚਰ ਦੀ ਖਿਦਮਤ ਕੀਤੀ ਹੋਵੇ, ਅਤੇ ਉਹਨੂੰ ਪਾਕਿਸਤਾਨੀ ਸਦਰ ਨਾਲ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੰਦਾ ਹੈ। ਫਾਤਮਾ ਸੁਰੈਯਾ ਬਜੀਆ ਨੇ ਬੜੀ ਖਿਦਮਤ ਕੀਤੀ ਹੈ ਲਿਟਰੇਚਰ ਦੀ, ਬੜੇ ਉਹਨਾਂ ਨੇ ਡਰਾਮੇ ਲਿਖੇ ਨੇ, ਬਹੁਤ ਬੜੇ ਨਾਵਲ ਲਿਖੇ ਨੇ, ਬੜੀ ਉਹਨਾਂ ਨੇ ਖਿਦਮਤ ਕੀਤੀ ਹੈ, ਬੜਾ ਅਜ਼ੀਮ ਨਾਮ ਆ ਪਾਕਿਸਤਾਨੀ ਲਿਟਰੇਚਰ, ਉਰਦੂ ਲਿਟਰੇਚਰ ਦੇ ਵਿੱਚ। ਉਹਨਾਂ ਨੂੰ ਜਦੋਂ ਕੁਐਸਚਨ ਪੁੱਛਿਆ ਗਿਆ ਕਿ ਤੁਹਾਡੀ ਕੀ ਫੀਲਿੰਗ ਹੈ ਇਸ ਅਚੀਵਮੈਂਟ ਦੇ ਉੱਤੇ, ਤਾਂ ਉਹਨਾਂ ਨੇ ਉਹੀ ਗੱਲ ਕੀਤੀ ਜਿਹੜਾ ਇੱਕ ਬੜਾ ਅਜ਼ੀਮ ਆਦਮੀ ਕਰਦਾ ਆ। ਉਹਨਾਂ ਨੇ ਕਿਹਾ ਕਿ ਜੀ ਇਹ ਮੇਰੀ ਅਚੀਵਮੈਂਟ ਨਹੀਂ ਹੈਗੀ, ਇਹਦੇ 'ਚ ਉਹਨਾਂ ਸਾਰਾ ਲੋਕਾਂ ਦਾ ਕੰਟਰੀਬਿਊਸ਼ਨ ਹੈ ਜਿਨ੍ਹਾਂ ਨੇ ਕਿਸੇ ਨਾ ਕਿਸੇ ਸ਼ਕਲ ਦੇ ਵਿੱਚ ਇਹਨਾਂ ਨਾਵਲਸ ਦੇ ਵਿੱਚ, ਉਹਨਾਂ ਡਰਾਮਿਆਂ ਦੇ ਵਿੱਚ ਕੰਮ ਕੀਤਾ, ਡਾਇਰੈਕਟਰ ਸਾਹਿਬਾਨ, ਪ੍ਰੋਡਿਊਸਰਸ, ਐਕਟਰਸ, ਈਵਨ ਸਪੋਟ ਬੋਇਜ਼, ਐਵਰੀ ਸਿੰਗਲ ਪਰਸਨ ਹੂ ਕੰਟਰੀਬਿਊਟਿਡ, ਨੋ ਮੈਟਰ ਹਾਓ ਬਿਗ ਔਰ ਸਮਾਲ। ਜਦੋਂ ਇਹੀ ਕੁਐਸਚਨ ਅਸ਼ਫਾਕ ਅਹਿਮਦ ਸਾਹਿਬ ਨੂੰ ਪੁੱਛਿਆ ਗਿਆ, ਅਸ਼ਫਾਕ ਅਹਿਮਦ ਸਾਹਿਬ ਵਾਜ਼ ਸਮਥਿੰਗ ਐਲਸ, ਅੱਲਾਹ ਉਹਨਾਂ ਦੇ ਦਰਜਾਤ ਬੁਲੰਦ ਕਰੇ, ਹੀ ਵਾਜ਼ ਰੀਅਲੀ ਰੀਅਲੀ ਸਮਥਿੰਗ ਐਲਸ, ਉਹ ਬਹੁਤ ਉੱਚਾ ਸੋਚਦੇ ਸੀ। ਜਦੋਂ ਇਹੀ ਕੁਐਸਚਨ ਉਹਨਾਂ ਨੇ ਪੁੱਛਿਆ ਉਹਨਾਂ ਨੇ, ਅਤੇ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਯਕੀਨ ਕਰੋ ਹਰਫ ਬ ਹਰਫ ਮੇਰੇ ਦਿਲ ਦੇ ਵਿੱਚ ਨਾ, ਦਿਮਾਗ ਦੇ ਵਿੱਚ ਨਕਸ਼ਾ। ਹੀ ਸੈਡ ਐਂਡ ਆਈ ਕੋਟ, ਉਹ ਜੋ ਆਇਨਸਟਾਈਨ ਥੇ ਨਾ ਕੁਆਂਟਮ ਥਿਊਰੀ ਵਾਲੇ, ਉਹਨੇ ਕਿਹਾ ਥਾ ਕਿ ਅਗਰ ਆਪਕੋ ਕੋਈ ਐਸੀ ਚੀਜ਼ ਮਿਲ ਜਾਏ ਜਿਸਕੇ ਆਪ ਮੁਸਤਹਿਕ ਨਾ ਹੋ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਮੈਂ ਹਾਲਾਂਕਿ ਬਹੁਤ ਛੋਟਾ ਹੁੰਦਾ ਸੀ, ਮੇਰਾ ਦਿਮਾਗ ਐਡਾ ਵਸੀਹ ਹੋ ਰੀਜ਼ਨ ਸੀ ਹੈ ਕਿ ਮੈਂ ਉਸ ਗੱਲ ਦੀ ਵਸਤ ਔਰ ਡੈਪਥ ਨੂੰ ਫੀਲ ਕਰ ਸਕਦਾ, ਸਮਝ ਸਕਦਾ, ਲੇਕਿਨ ਜਿਉਂ ਜਿਉਂ ਵਕਤ ਗੁਜ਼ਰਦਾ ਗਿਆ, ਮੈਨੂੰ ਉਸ ਚੀਜ਼ ਦੀ ਅਹਿਮੀਅਤ ਦਾ ਅੰਦਾਜ਼ਾ ਹੁੰਦਾ ਰਿਹਾ ਕਿ ਉਹ ਕਿੰਨੀ ਵੱਡੀ ਉਹਨਾਂ ਨੇ ਗੱਲ ਕੀਤੀ ਹੈ। ਤੁਹਾਨੂੰ ਕੋਈ ਚੀਜ਼ ਮਿਲ ਜਾਵੇ, ਤੁਹਾਨੂੰ ਕੋਈ ਰੁਤਬਾ, ਕੋਈ ਅਚੀਵਮੈਂਟ, ਕੋਈ ਸਟੇਟਸ, ਕੋਈ ਕਾਮਯਾਬੀ, ਜਿਹਦਾ ਤੁਸੀਂ ਮੁਸਤਹਿਕ ਨਾ ਸਮਝਦੇ ਹੋਵੇ ਆਪਣੇ ਆਪ ਨੂੰ, ਤਾਂ ਤੁਹਾਨੂੰ ਬਾਕੀ ਬਹੁਤ ਖੁਸ਼ੀ ਹੁੰਦੀ ਹੈ। ਤੁਸੀਂ ਆਪਣੇ ਆਪ ਨੂੰ ਉਹਦਾ ਮੁਸਤਹਿਕ ਵੀ ਨਹੀਂ ਸਮਝਦੇ, ਅਤੇ ਜ਼ਾਹਰ ਆ ਤੁਹਾਨੂੰ ਕੋਈ ਐਕਸਪੈਕਟੇਸ਼ਨ ਵੀ ਨਹੀਂ ਹੋਏਗੀ। ਜਦੋਂ ਇਹਨਾਂ ਦੋਨਾਂ ਚੀਜ਼ਾਂ ਦੇ ਬਾਵਜੂਦ ਤੁਹਾਨੂੰ ਚੀਜ਼ ਮਿਲ ਜਾਵੇ, ਤੁਸੀਂ ਕਹਿੰਦੇ ਹੋ ਜੀ ਵਾਹ। Maybe you're right. I can't deny you. Adil, there he is. Feeling man hon ho rahi hai na. Saam phulya hoya. Pani diye. Pani ho jaye. Edda di thonu na ho green booth wale bill reservoir utte. Haan. Continuously hundi hai. O bahut up and down. Okay. Te kinni der di ode trail kinna number? Around 6 miles da hai. O sahi hai. Strong. Haan. ਅਤੇ ਨੈਕਸਟ ਟਾਈਮ ਇਨਸ਼ਾਅੱਲਾ ਪ੍ਰੋਗਰਾਮ ਬਣਾਉਂਦੇ ਹਾਂ ਉੱਥੇ ਜਾਣ ਦਾ। ਡੈਫੀਨੇਟਲੀ ਆਪਾਂ ਹੁਣ ਥੋੜ੍ਹਾ ਹੀ ਰਹਿ ਗਿਆ ਅੱਗੇ, ਮੇਰੇ ਖਿਆਲ ਇਸ ਉੱਚਾਈ ਦੇ ਅੱਗੇ ਨਾ ਆਪਣੀ ਕਾਰ ਪਾਰਕ। ਇਟ ਵਾਜ਼ ਨੋਟ ਬੈਡ, ਠੀਕ ਸੀਗਾ, ਰੀਜ਼ਨੇਬਲ ਫਸਟ ਟਾਈਮ। ਨੈਕਸਟ ਟਾਈਮ ਓਬਵੀਅਸਲੀ ਕੁਛ ਉਹਦੇ ਵਿੱਚ ਕੁਛ ਬੈਟਰ ਕਰਾਂਗੇ। ਚਲੋ ਆਓ ਮਾਰੋ ਨਾਰਾ, ਨਾਰੇ ਤਕਬੀਰ, ਅੱਲਾਹੁ ਅਕਬਰ। ਜਦੋਂ ਨਾ ਜਨਵਰੀ ਫਸਟ 2020 ਦੇ ਵਿੱਚ ਮੈਂ ਗਿਆ ਸੀ ਉੱਥੇ, ਸਰਦੀ ਸੀਗੀ ਤੁਹਾਨੂੰ ਪਤਾ ਹੈ, ਜਨਵਰੀ ਦਾ ਮਹੀਨਾ, ਮੀਂਹ ਗਾਰਾ, ਮੇਰੇ ਨਾਰਮਲ ਸ਼ੂਜ਼ ਸੀ, ਉਹਨਾਂ ਦਾ ਸੱਤਿਆਨਾਸ਼ ਹੋ ਗਿਆ ਸੀ। ਲਓ ਜੀ ਫਾਈਨਲੀ ਟਰੈਕ ਅਸੀਂ ਕੰਪਲੀਟ ਕਰ ਲਿਆ, ਅਤੇ ਟਾਈਮ ਸਾਨੂੰ ਕਿੰਨਾ ਲੱਗਾ, ਉਹ ਟਾਈਮ ਸਾਨੂੰ ਕਾਫੀ ਲੱਗ ਗਿਆ, ਬਟ ਇਟ ਵਾਜ਼ ਵਰਥ ਇਟ। ਦੋ ਕਾਰ ਨਹੀਂ, ਉਹ ਦੂਸਰੇ ਦਰਖਤ ਚੋਂ ਆ ਯਾਰ, ਇੰਨੀ ਕਾਰਵਾਈ ਨਾ ਬਣਾਓ, ਇਹਨਾਂ ਸਾਨੂੰ ਬੁੱਧ ਨਾ ਬਣਾ, ਰੁਕ ਜਾ, ਤੂੰ ਚੈਲੰਜ ਕਰਤਾ ਮੈਨੂੰ, ਇਹ ਦੇਖ ਭਾਈ, ਇਹ ਦੇਖ ਵਾਕਈ, ਹਾਂ ਇਹ ਦੇਖ, ਅਨਬਲੀਵੇਬਲ ਯਾਰ, ਇਹ ਫਿਰ ਕ੍ਰੋਸ ਹੋ ਗਿਆ ਮੇਰਾ ਖਿਆਲ, ਇਹ ਵਾਕਈ ਲਾਇਆ ਜਾਂ ਕਿਸੇ ਨੇ ਲਾਇਆ ਕ੍ਰੋਸ, ਹਾਂ ਆ ਗਿਆ ਆ ਉਹ ਵਾਲਾ ਵਾ, ਹਾਂ ਇਹਦਾ ਜੱਪੀ ਪਾ ਲਈ ਹੋਣੀ ਇਸ ਦਰਖਤ ਨੂੰ, ਮੁਮਕਿਨ ਹੈ ਕੁਛ ਹੋਇਆ ਹੋਵੇ। ਲਓ ਜੀ, ਇਹ ਸਾਡਾ ਸਾਰਿਆਂ ਦਾ ਇਕੱਠਿਆਂ ਦਾ ਪਹਿਲਾ ਸੀਗਾ, ਟ੍ਰੇਲ ਕਹਿ ਲਓ, ਵਾਕ ਕਹਿ ਲਓ, ਹਾਈਕ ਕਹਿ ਲਓ, ਬੜਾ ਮਜ਼ਾ ਆਇਆ। ਇਨਸ਼ਾਅੱਲਾ ਕੋਸ਼ਿਸ਼ ਤਾਂ ਇਹੀ ਹੈ, ਇਸੇ ਉਮੀਦ ਨਾਲ, ਇਸ ਵਾਅਦੇ ਨਾਲ ਇਹਨੂੰ ਖਤਮ ਕਰ ਰਹੇ ਹਾਂ ਕਿ ਅਗਲੇ ਵੀਕ ਤੋਂ ਰੈਗੂਲਰ ਕਰਾਂਗੇ। ਅਤੇ ਤੁਹਾਨੂੰ ਕਿੱਦਾਂ ਲੱਗਿਆ ਸਰਕਾਰ? ਅਲਹਮਦੁਲਿਲਾ, ਇਟਸ ਅ ਬਿਊਟੀਫੁਲ, ਬਹੁਤ ਜ਼ਬਰਦਸਤ, ਬਹੁਤ, ਇਨਸ਼ਾਅੱਲਾ ਵੀ ਆਰ ਗੋਇੰਗ ਟੂ ਕੰਟੀਨਿਊ ਦਿਸ। ਥੈਂਕ ਯੂ ਫੋਰ ਇਨਵਾਈਟਿੰਗ ਅਸ ਮੁਜ਼ੱਫਰ ਭਾਈ।
चलो चलो जनाब, अगर थोड़ा वीडियो पसंद आया प्लीज इन्हें लाइक करो, अपने यार दोस्तों के साथ शेयर करो और मेरे चैनल को सब्सक्राइब कर लो अगर हले तक नहीं किया। दैट विल एनकरेज मी टू मेक मोर वीडियोज लाइक दिस। अपना बहुत सारा ख्याल रखियो, थोड़ा मुलाकात होगी अगली वीडियो।